ਸੌਣ ਲੱਗਿਆਂ ਘਰਾੜਿਆਂ ਦੀ ਪ੍ਰੋਬਲਮ ਹੈ ਤੇ ਅਪਣਾਓ ਇਹ ਘਰੇਲੂ ਉਪਾਅ। ਸਭ ਤੋਂ ਪਹਿਲੇ ਨੰਬਰ ਦੇ ਉੱਪਰ ਆ ਰਾਤ ਨੂੰ ਸੌਣ ਤੋਂ ਪਹਿਲਾਂ ਜੈਤੂਨ ਦੇ ਤੇਲ ਦੀਆਂ 2-3 ਬੂੰਦਾਂ ਜਿਹੜੀਆਂ ਆਪਣੇ ਨੱਕ ਦੇ ਵਿੱਚ ਜ਼ਰੂਰ ਪਾਓ। ਉਸ ਦੇ ਨਾਲ ਤੁਹਾਡੇ ਘਰਾੜਿਆਂ ਦੀ ਪ੍ਰੋਬਲਮ ਜਿਹੜੀ ਆ ਸੋਲਵ ਹੋ ਜਾਊਗੀ। ਦੂਸਰੇ ਨੰਬਰ ਦੇ ਉੱਪਰ ਆ ਰਾਤ ਨੂੰ ਸੌਣ ਤੋਂ ਪਹਿਲਾਂ ਕੋਸੇ ਦੁੱਧ ਦੇ ਵਿੱਚ ਤੁਸੀਂ ਜਿਹੜਾ ਚੁਟਕੀ ਭਰ ਹਲਦੀ ਨੂੰ ਦਾ ਜ਼ਰੂਰ ਇਸਤੇਮਾਲ ਕਰੋ। ਥਰਡ ਨੰਬਰ ਦੇ ਉੱਪਰ ਆ 1 ਗਲਾਸ ਕੋਸੇ ਪਾਣੀ ਦੇ ਵਿੱਚ ਤੁਸੀਂ ਸ਼ਹਿਦ ਦਾ ਵੀ ਜ਼ਰੂਰ ਇਸਤੇਮਾਲ ਕਰ ਸਕਦੇ ਹੋ। ਫੋਰਥ ਨੰਬਰ ਦੇ ਉੱਪਰ ਆ ਦੇਸੀ ਘਿਓ ਨੂੰ ਕੋਸਾ ਕਰਕੇ ਉਸ ਦੇ 2-3 ਬੂੰਦਾਂ ਤੁਸੀਂ ਆਪਣੇ ਨੱਕ ਦੇ ਵਿੱਚ ਰਾਤ ਨੂੰ ਸੌਣ ਤੋਂ ਪਹਿਲਾਂ ਜ਼ਰੂਰ ਪਾਓ ਤੇ ਉਸ ਦੇ ਨਾਲ ਵੀ ਜਿਹੜੇ ਤੁਹਾਡੇ ਘਰਾੜਿਆਂ ਦੀ ਪ੍ਰੋਬਲਮ ਆ ਸੋਲਵ ਹੋ ਜਾਊਗੀ। ਤੇ 5th ਨੰਬਰ ਦੇ ਉੱਪਰ ਆ ਰਾਤ ਨੂੰ ਸੌਣ ਤੋਂ ਪਹਿਲਾਂ ਕੋਸੇ ਪਾਣੀ ਦੇ ਨਾਲ ਤੁਸੀਂ 2-3 ਕਲੀਆਂ ਜਿਹੜੀਆਂ ਲਸਣ ਦੀਆਂ ਜ਼ਰੂਰ ਸੇਵਨ ਕਰੋ ਤੇ ਉਹ ਵੀ ਘਰਾੜਿਆਂ ਦੀ ਪ੍ਰੋਬਲਮ ਨੂੰ ਸੋਲਵ ਕਰਨ ਦੇ ਵਿੱਚ ਕਾਫੀ ਹੈਲਪਫੁਲ ਹੈ।